सारी डॉक्यूमेंट्रीज कर रहे हैं जिस तरह कोई 60 फीट की रोड होंगी है और रोड पहला गड्डी जाती बाद अद्धी कैप्चर करके उसे शोरूम बन जाते हैं। तो चौधरी साहब इज ए विसल बलोर, इन्होंने वॉयस रेस की अगेंस्ट करप्शन जो एम सी के जो इतों के प्रशासन है ऑफिसर मिलकर ये जो बिल्डर है जो नजायज काम करते हैं तो लोगों जी इतने तकलीफ का सामना करना पैदा जो उन्होंने फैसिलिटीज देनिया होंगे वो उत्थे नहीं मिलती। सो ही इज द मैन जिन्होंने अगे वध के निधड़क होकर इन्होंने यहोजे जो दो नंबर का काम करने जे जाली के बिल्डर उन्होंने खिलाफ वॉयस रेस की है तो इन्होंने खिलाफ इतों के झूठे परचे भी कई दर्ज हुए हैं जिड़े कि इन्हों काफी मुश्किल का सामना करना पै है तो ये तो बरे भी हुए हैं। सो अज असी इन्होंने चर्चा करांगे कि मौजूदा इन्होंने जी हम आम आदमी पार्टी की कल चोणों का रिजल्ट आया उन्होंने बहुत खुशी मनाई है और बहुत ही लड्डू वंडे ने चौधरी साहब ने इतना सुनिया कि 5 क्विंटल के करीब लड्डू वंडते ने दर्शकों दसो भी ये जी है इस किस तरीके ये सारा मैनुपुलेट कर रहे हो जी वॉयस रेस करते हो थोड़े दुश्मन बन चुके हैं और लोगों को जस्टिस दवाने वास्ते उन्होंने कंधे ना कंधा जोड़ के खड़े हुए और नतीजा ही है कि इतने सफाया हो गया और इतने आम आदमी पार्टी का कब्जा हो गया। 3 MLA ने कांग्रेस पार्टी के भुपिंदर ढिडो जी एन के शर्मा जी जो कि पिछले 15-20 साल तो इतने काबिल सन सारे सफाया हो गया आम आदमी पार्टी आ गई। थोनू इन्नी खुशी क्यों ये बारे साडे दर्शक जानना चाहते? देखो असि इन्होंने जो झूठ सी जिहड़े चाहे वह अकाली सी चाहे कांग्रेस सी यह लगातार ये झूठ बोलते रहे कि हलका डेरा बसी हलका साडा परिवार है। जे परिवार नूं उजाड़न ते लगे रहे जे उस परिवार दे विच इन्नी बेरोजगारी नशियां च बच्चे पए ने कोई कोई उत्थे कोई इंडस्ट्री नहीं कोई लैंडमार्क नहीं कोई पार्कां नहीं बुरे हाल मतलब शहर च एक परिवार दा मुखिया जे परिवार रोंदा पिया कुरलांदा पिया भुखा मर रहा परिवार तो वह कहे मेरा परिवार है मेरा परिवार है ये गल्लां कीतियां इन्होंने और वह जिस तरीके नाल इन्होंने नाश किया डेरा बसी हल्के का 10 साल की गल कर लो या 15 साल की कर लो लेकिन पिछले 10 साल बहुत ज्यादा नाश होया क्योंकि कोलोनाइजर से प्राइवेट कोलोनाइजर ने इथे जो भी चाया बनाया रेट ऐसे रखे हुए थे पिछे जिवें तुहानूं कहा ब्रह्मेंद्रा दी कांग्रेस ने 5 साल दे विच तां इन्होंने बिलकुल नर करता जिहड़ा कांग्रेस पार्टी ने यह 5 सालां दे विच जिस तरीके नाल सीएम साहब आपके महल चो नहीं निकलते सीगे या फार्म हाउस बह जाते मंत्री जो लुटन से लगे हुए थे अफसर बेनकाब कोई उन्होंने कोई नकेल ही नहीं को जेडे एमसी लोकल बॉडी जिनी भी सी उन्होंने हाउसिंग दे किसी दे कोई कंट्रोल नहीं सी जो मर्जी लुटिया बेचारे लोग रेजिडेंट जेडे सीगे किते सुनवाई नहीं सी उन्होंने किसी पासे भी सुनवाई नहीं सी कोर्ट च जाओ कोर्ट च तुहानू पहला 50,000 फीस देनी पैंदी हाई कोर्ट च उस तो बाद 2 साल लगन 5 साल लगन उदो तक भज जाते हैं जरूरत ही नहीं करता कोई। हाँ हूं भी सिस्टम का लेंथी सिस्टम हाँ अज भी तुसी ऑफिस वेखा बंदे बैठे ने कुछ एहो जिहियां समस्यां लैके आए ने कि बिल्डर लिफ्टां नहीं लाके दे रहा जी करेंगे फिर उन्होंने धक्के मार के भजा दिंदा वो बेचारे कोई हिमाचल तो आया कोई बंगलोर तो आया कोई उत्तराखंड तो आया बेचारे बारों बारों आए ने कोई जम्मू कश्मीर के लोग ने इन्होंने धक्का करते सीगे। मैं उन्होंने नाल खड़ के और इन्होंने खिलाफ इस गंदगी नूं साफ करने वास्ते कोशिश की एक और सानू हुण क्योंकि सरकारां नाल नहीं सी सरकारां इन्हां दे नाल रल गईआं गंदे लोकां दे नाल करप्ट लोकां दे नाल ते असीं ओह करप्ट सिस्टम दे खिलाफ सी ते अज जिहड़ी इह आम आदमी पार्टी आई है इह सानू थोड़ी जी आस होई है दत्तो कि हुण जिहड़ा है इह करप्शन ते वी रोक लगेगी और जिहड़े हज 16 ਜੇ ਸੀਐਮ ਤੋਂ ਇਲਾਵਾ 15 ਜਿਹੜੇ ਮੰਤਰੀ ਬਣਾਏ ਨੇ ਕੈਬਨਿਟ ਮਿਨਿਸਟਰ ਬਣਾਏ ਨੇ ਪਰ ਬਹੁਤ ਵਧੀਆ ਬਣਾਏ ਨੇ ਉਹਦੇ ਤੈਅ ਹੋ ਚੁੱਕੇ ਆ ਹਾਂਜੀ ਉਹ ਤੈਅ ਨੇ ਬਹੁਤ ਵਧੀਆ ਬਣਾਏ ਨੇ ਇਕਦਮ ਮਤਲਬ ਤੁਹਾਨੂੰ ਇਹ ਸਾਰੀ ਗੱਲਾਂ ਕਿੱਥੋਂ ਪਤਾ ਲੱਗੀਆਂ ਹਲੇ ਕੱਲ ਹੀ ਡਿਕਲੇਅਰ ਹੋਇਆ ਰਿਜ਼ਲਟ ਜੋ ਹੈ ਦੇਖੋ ਅੱਜ ਕੱਲ ਨਾ ਤੁਸੀਂ ਹਰ ਚੀਜ਼ ਅੱਧੇ ਮਿੰਟ ਚ ਪਹੁੰਚਣ ਵਾਲੀ ਚੀਜ਼ ਹੈ ਚਾਹੇ ਤੁਸੀਂ ਮੇਲ ਲਾ ਲਓ ਚਾਹੇ ਤੁਸੀਂ ਸੋਸ਼ਲ ਮੀਡੀਆ ਮੀਡੀਆ ਬਹੁਤ ਤਰੀਕੇ ਦਾ ਚਲੋ ਜਿੱਥੇ ਵੀ ਪਰਿਵਾਰ ਹੈਗਾ ਸਾਡਾ ਬੈਠਾ ਕੁਛ ਨਾਲ ਉਹ ਸਾਰੀ ਇੱਕ ਦਿਨ ਉਹਨਾਂ ਨੇ ਦੱਸਿਆ ਕਿ ਕਿਹੜੀ ਕਿਹੜੀਆਂ ਉਹ ਸਾਨੂੰ ਇੰਨੀ ਖੁਸ਼ੀ ਲੱਗੀ ਕਿ ਸਾਰੇ ਇਮਾਨਦਾਰ ਰੱਜ ਕੇ ਇਮਾਨਦਾਰ ਥੋੜੇ ਵੀ ਨੀ ਮਤਲਬ ਵਧੀਆ ਇਮਾਨਦਾਰ ਔਰ ਹੁਣ ਲੱਗਿਆ ਕਿ ਜਿਹੜੇ ਅਫਸਰ ਵੀ ਨੇ ਉਹਨਾਂ ਤੇ ਨਕੇਲ ਪਵੇਗੀ ਔਰ ਜੋ ਮੰਤਰੀ ਜੋ ਵਧੀਆ ਹੈ ਤਾਂ ਥੱਲੇ ਅਫਸਰ ਦੀ ਕੋਈ ਔਕਾਤ ਨਹੀਂ ਹੁੰਦੀ ਕਿ ਉਹ ਗਲਤ ਕੰਮ ਕਰਦੇ। ਤੁਹਾਨੂੰ ਇੱਕ ਹੋਰ ਚੌਧਰੀ ਸਾਹਿਬ ਬਾਰੇ ਦੱਸਦੀ ਹੈ ਸੁਖਦੇਵ ਚੌਧਰੀ ਜੀ ਬਾਰੇ ਇਹਨਾਂ ਨੇ ਜੋ ਇੱਥੇ 500 ਪੇੜ ਇਸ ਇਲਾਕੇ ਚ ਜ਼ਿਲ੍ਹਾ ਮੋਹਾਲੀ ਚ ਜੋ ਫੋਰੈਸਟ ਡਿਪਾਰਟਮੈਂਟ ਜਿਹਦਾ ਕੰਟਰੋਲ ਹੈ ਫੋਰੈਸਟ ਵਾਲਿਆਂ ਦਾ 500 ਪੇੜ ਜਿਹੜੇ ਇਹ ਇੱਥੋਂ ਦੇ ਬਿਲਡਰਸ ਨੇ ਜੋ ਇਲੀਮੀਨੇਟ ਕਰਵਾਤੇ ਸੀਗੇ ਉਹਨਾਂ ਨਾਲ ਮਿਲ ਕੇ
ਇਹ ਦੱਸਿਆ ਜਾਂਦਾ ਸੀ ਵੀ ਪਰ ਲੈਖ ਉਹ ਪਰ ਪੇੜ ਨੂੰ ਕਟਵਾਉਣ ਦੇ ਪੈਸੇ ਲੈਂਦੇ ਸੀ ਕਿ ਜਿਵੇਂ ਇਹਨਾਂ ਨੇ ਦੱਸਿਆ ਸੀ ਪਹਿਲਾਂ ਵੀ ਇੱਕ ਦੋ ਵਾਰੀ ਇਹਨਾਂ ਨੇ ਸੋਸ਼ਲ ਮੀਡੀਆ ਤੇ ਪਾਇਆ ਕਿ ਡੀਜ਼ਲ ਪਾ ਦਿੰਦੇ ਸੀ ਫਿਰ ਪੇੜ ਸੁੱਕ ਜਾਂਦਾ ਸੀ ਫਿਰ ਜਿਨ੍ਹਾਂ ਦਿਨਾਂ 'ਚ ਬਰਸਾਤ ਹੁੰਦੀ ਸੀ ਉਹਨਾਂ ਦਿਨਾਂ 'ਚੋਂ ਪੇੜ ਨੂੰ ਰੱਸਾ ਪਾ ਕੇ ਰਾਤ ਨੂੰ ਗੇਰ ਦਿੰਦੇ ਸੀ ਇਹ ਉਸ 'ਤੇ ਇਲਜ਼ਾਮ ਲਾ ਦਿੰਦੇ ਸੀ ਜਾਂ ਇਹ ਉਹਦੀ ਜਸਟੀਫਿਕੇਸ਼ਨ ਦਿੰਦੇ ਸੀ ਵੀ ਇਹ ਰਾਤ ਨੂੰ ਹਨੇਰੀ ਆਈ ਸੀ ਤਾਂ ਉਹਦੇ 'ਚ ਗਿਰ ਗਿਆ ਸੋ ਅੱਜ ਇਹਨਾਂ ਨਾਲ ਇੱਕ ਅਸੀਂ ਹੋਰ ਵੀ ਜ਼ਿਕਰ ਕਰਦੇ ਹਾਂ ਵੀ ਹੁਣ ਜਿਹੜੀ ਤੁਸੀਂ ਆਮ ਆਦਮੀ ਪਾਰਟੀ ਦੀ ਜਿਹੜੀ ਤਾਰੀਫ ਕਰ ਰਹੇ ਹੋ ਵੀ ਇਸ ਚੀਜ਼ ਦੀ ਕੀ ਗਰੰਟੀ ਹੈ ਵੀ ਇਹ ਠੀਕ ਚੱਲਣਗੇ ਵੀ ਇਹ ਵੀ ਕਰਪਸ਼ਨ ਨਹੀਂ ਕਰਨਗੇ ਉਹਦੇ ਵਾਂਗ ਜਿਸ ਤਰ੍ਹਾਂ ਪਹਿਲਾਂ ਕਾਂਗਰਸ ਦੇ ਰਾਜ ਚੱਲੀ ਹੈ ਜਾਂ ਹੋਰ ਵੀ ਜਿਹੜੀਆਂ ਸਰਕਾਰਾਂ ਆਈਆਂ ਨੇ ਨਹੀਂ ਦੇਖੋ ਮੈਂ ਪਰਸਨਲੀ ਭਗਵੰਤ ਮਾਨ ਜੀ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਬਹੁਤ ਵਧੀਆ ਤੱਕ 1992 ਦੀ ਗੱਲ ਹੈ 1992 ਤੋਂ ਜਾਣਦਾ ਉਹਨਾਂ ਨੂੰ ਔਰ ਉਹ ਜੋ ਬੰਦਾ ਹੈ ਉਹ ਬੰਦੇ ਦੀ ਮਤਲਬ ਇਹ ਕੋਈ ਮੈਂ ਸਾਨੀ ਨਹੀਂ ਉਹਦਾ ਕੋਈ ਵੀ ਜਿੰਨਾ ਵੀ ਚਾਹੇ ਆਪਾਂ ਨਵਜੋਤ ਸਿੱਧੂ ਦੀ ਗੱਲ ਕਰ ਲਈਏ ਚੰਨੀ ਢਿੰਡੋਰੇ ਪਿੱਟਦੇ ਰਹੇ ਵੀ ਅਸੀਂ ਇਹ ਚੱਕ ਜਾਂਗੇ ਪੰਜਾਬ ਨੂੰ ਉੱਥੇ ਲੈ ਜਾਂਗੇ ਕੁਛ ਨੀ ਸਭ ਨਕਲੀ ਸੀ ਉਹਨਾਂ ਦੇ ਕੰਮ ਉਹਨਾਂ ਦਾ ਕੰਮ ਸਿਰਫ ਔਰ ਸਿਰਫ ਸੀਐਮ ਬਣਨਾ ਸੀ ਲੇਕਿਨ ਭਗਵੰਤ ਮਾਨ ਦਾ ਕਦੇ ਕੰਮ ਸੀਐਮ ਬਣਨਾ ਨਹੀਂ ਸੀਗਾ ਉਹਨੇ ਜੇ ਸੰਸਦ ਚ ਬਾਅਦ ਚੱਕੀ ਹੈ ਇਲੈਕਸ਼ਨ ਛੱਡ ਕੇ ਕਦੇ ਕੋਈ ਨੀ ਜਾਂਦਾ ਉਹ ਇਲੈਕਸ਼ਨ ਛੱਡ ਕੇ ਵੀ ਸੰਸਦ ਚ ਪੰਜਾਬ ਵਾਸਤੇ ਬੋਲਣ ਗਿਆ ਉਹੋ ਜਿਹਾ ਬੰਦਾ ਇਮਾਨਦਾਰ ਤਾਂ ਸਾਨੂੰ ਉਮੀਦ ਹੈ ਕਿ ਉਹਨੇ ਜਿਵੇਂ ਹੁਣ ਪਹਿਲੀ ਲਿਸਟ ਕੱਢੀ ਹੈ ਆਪਣੇ ਮੰਤਰੀਆਂ ਦੀ ਕਿਆ ਚੁਣ ਕੇ ਕੱਢੇ ਨੇ ਏਡੇ ਵਧੀਆ ਕੱਢੇ ਨੇ ਕਿ ਜਿਹਨਾਂ ਦੇ ਇਮਾਨਦਾਰੀ ਕਿਸੇ ਦੇ ਅਕਾਊਂਟ 'ਚ 24,000 ਹੈ ਸ਼ਬਦ ਲਿਆ ਕਿਆ 24,000 ਮੇਰੇ ਅਕਾਊਂਟ 'ਚ ਇਹੋ ਜਿਹੇ ਬੰਦੇ ਨੇ ਕੈਂਡੀਡੇਟ ਮੈਂ ਕਿਹਾ ਪੰਜਾਬ ਦੇ ਇਹੋ ਜਿਹੇ ਵੀ ਜਿੱਤੇ ਨੇ ਜਿਹਨਾਂ ਦੀ ਸ਼ਾਇਦ ਮੈਂ ਕਿਹਾ ਮੋਬਾਈਲ ਸ਼ਾਪ ਵੀ ਹੈ ਬਿਲਕੁਲ ਜੀ ਬਿਲਕੁਲ ਔਰ ਹਰਾਇਆ ਦਿਗਜਾਂ ਨੂੰ ਹਰਾਇਆ ਉਹਨਾਂ ਨੇ ਕਿਹਨਾਂ ਨੂੰ ਹਰਾਇਆ ਉਹਨਾਂ ਨੇ ਚੰਨੀ ਜੀ ਨੂੰ ਹਰਾਇਆ ਅੱਛਾ ਦੇਖੋ ਜੇ ਜਦੋਂ ਇੱਕ ਗੰਦਾ ਬੰਦਾ ਇੱਕ ਗੰਦੇ ਇੱਕ ਬੰਦਾ ਜਿਹੜੇ ਜਦੋਂ ਸੋਹਾਂ ਚੱਕਦੇ ਨੇ ਤੁਸੀਂ ਲਾਓ ਕੈਪਟਨ ਅਮਰਿੰਦਰ ਜੀ ਨੇ ਸਾਡੇ ਧਰਮ ਦੇ ਕਲੰਕ ਨੇ ਬੰਦੇ ਉਹ ਜਿਨ੍ਹਾਂ ਨੇ ਗੁਟਕਾ ਸਾਹਿਬ ਹੱਥ 'ਚ ਲੈ ਕੇ ਸੋਹਾਂ ਚੱਕੀਆਂ ਵੀ ਅਸੀਂ ਇਹ ਮੈਂ ਨਸ਼ਾ ਖਤਮ ਕਰ ਦਿਆਂਗਾ ਔਰ 4.5 ਸਾਲ ਤੱਕ ਉਹ ਜਵਾਬ ਹੀ ਨੀ ਕਿਸੇ ਪੱਤਰਕਾਰ ਦਾ ਕਿਸੇ ਵੀ ਬੰਦੇ ਦਾ ਜਵਾਬ ਨਹੀਂ ਦੇ ਸਕੇ ਫਿਰ ਉਹਨਾਂ ਨੇ ਮੰਤਰੀ ਅਜੇ ਬਣਾਤੇ ਵੀ ਲੁੱਟੋ ਸਾਰੇ ਮੰਤਰੀ ਨੂੰ ਕਹਿੰਦਾ ਜਿੰਨਾ ਮਰਜ਼ੀ ਲੁੱਟ ਚੱਲੋ ਕੋਈ ਸੁਣਵਾਈ ਨੀ ਮੇਰੇ ਕੋਲ ਕਿੰਨੀਆਂ ਮੇਲਾਂ ਆਈਆਂ ਸੀਗੀਆਂ ਸੀਐਮ ਦੀਆਂ ਕੈਪਟਨ ਅਮਰਿੰਦਰ ਦਿਓ ਵਿੱਚੋਂ ਇੰਨੀਆਂ ਮੇਲ ਆਈਆਂ ਹਾਂਜੀ ਕਾਰਵਾਈ ਕਰ ਦਿਓ ਜੀ ਔਰ ਸੁਖਦੇਵ ਚੌਧਰੀ ਦੀ ਰਿਪੋਰਟ ਵੀ ਦਿਓ ਕੀ ਕਾਰਵਾਈ ਕਰ ਰਹੇ ਹਾਂ ਕੁਛ ਨੀ ਸਭ ਕਾਗਜ਼ਾਂ ਚ ਤੁਸੀਂ ਪਹਿਲਾਂ ਵੀ ਕਈ ਵਾਰੀ ਕੁਐਸਚਨ ਰੇਜ਼ ਕੀਤੇ ਇੱਥੋਂ ਦੇ ਬਿਲਡਰਸ ਨੇ ਜੋ ਕਾਫੀ ਨਕਲੀ ਸਟਾਮ ਪੇਪਰ ਤੇ ਕਈ ਬੈਕ ਡੇਟ ਕੁਛ ਬਣਾ ਲਿੱਤੇ ਸੀਗੇ ਤੇ ਜਿਨ੍ਹਾਂ ਤੇ ਹੁਣ ਤੱਕ ਕੋਈ ਸਰਕਾਰਾਂ ਨੇ ਜਾਂ ਇੱਥੋਂ ਦੀ ਜੋ ਪ੍ਰਸ਼ਾਸਨ ਹੈ ਐਮ ਸੀ ਜੀਰਕਪੁਰ ਦਾ ਕੋਈ ਐਕਸ਼ਨ ਨਹੀਂ ਲਿਆ ਤੁਹਾਨੂੰ ਲੱਗਦਾ ਹੈ ਵੀ ਹੁਣ ਇਹਨਾਂ ਦੀ ਸਰਕਾਰ ਆ ਗਈ ਉਸ ਤੇ ਐਕਸ਼ਨ ਹੋਣਗੇ ਬਿਲਕੁਲ ਜੀ ਬਿਲਕੁਲ ਹਰ ਤਰੀਕੇ ਨਾਲ ਕੋਈ ਵੀ ਕਰਪਟ ਜਿਹੜਾ ਅਫਸਰ ਸੀ ਚਾਹੇ ਉਹ ਕਿਸੇ ਵੀ ਲੈਵਲ ਦਾ ਸੀਗਾ ਉਹਨਾਂ ਦੇ ਖਿਲਾਫ਼ ਕਾਰਵਾਈ ਹੋਏਗੀ ਸਿੱਟ ਬਣੀ ਸੀ ਉਸ ਜਿਹੜੇ ਐਗਰੀਮੈਂਟ ਨਕਲੀ ਬਣਾਏ ਗਏ ਨੇ ਜਿਨ੍ਹਾਂ ਦੇ ਸਾਰੇ 1000 ਕਲੋਨੀ ਪਾਸ ਕੀਤੀ ਗਈ ਉਸ ਤੋਂ ਇਲਾਵਾ ਪੂਰੇ 50 ਕਲੋਨੀਆਂ ਪਾਸ ਕੀਤੀਆਂ ਨਕਲੀ ਨਕਸ਼ੇ ਵਾਲੇ ਉਹ ਸਰਗਣਾ ਫੜਿਆ ਗਿਆ ਔਰ ਉਹਦੇ ਵਿੱਚ ਮੈਂ ਸਰਕਾਰੀ ਗਵਾਹ ਹੈਗਾ ਮੈਨੂੰ ਧਮਕੀਆਂ ਮਿਲ ਰਹੀਆਂ ਨੇ ਲੇਕਿਨ ਉਸ ਨੂੰ ਇੱਕ ਵਾਰੀ ਠੰਡੇ ਬਸਤੇ 'ਚ ਪਾਇਆ ਹੋਇਆ ਉਹ ਹੁਣ ਜਿਹੜਾ ਅਸੀਂ ਉਹਨੂੰ ਫਿਰ ਦਵਾਰ ਤੋਂ ਲਿਆਵਾਂਗੇ ਸਾਨੂੰ ਉਮੀਦ ਹੈ ਉਹ ਜਿੰਨੇ ਵੀ ਅਫਸਰ ਸੀ ਜਿਹੜੇ ਸਰਗਣਾ ਸੀ ਉਹ ਜਿਹੜੇ ਬਾਹਰ ਜੇਲ੍ਹ ਦੇ ਵਿੱਚ ਮਸਲੀ ਕਾਰਾਂ 'ਚ ਘੁੰਮਦੇ ਪਏ ਨੇ ਇਸ ਟਾਈਮ ਉਹ ਸਾਰੇ ਫਿਰ ਵਾਪਸ ਜੇਲ੍ਹਾਂ 'ਚ ਜਾਣਗੇ ਅੱਛਾ ਸਰ ਇਸ ਤਰ੍ਹਾਂ ਹੈ ਇੱਕ ਤੁਹਾਡਾ ਤੇ ਇਲਾਕਾ ਜ਼ੀਰਕਪੁਰ ਹਲਕਾ ਜਿਹੜਾ ਡੇਰਾ ਬਸੀ ਹੈ ਇਸ ਤੋਂ ਇਲਾਵਾ ਕਿਉਂਕਿ ਤੁਹਾਡਾ ਜੈਕ ਜੁਆਇੰਟ ਐਕਸ਼ਨ ਕਮੇਟੀ ਹੈ ਤਾਂ ਜਿਹੜਾ ਮੋਹਾਲੀ ਦੇ ਅੰਦਰ ਹੀ ਆਉਂਦਾ ਕਿਉਂਕਿ ਉਧਰ ਮੋਹਾਲੀ ਸਾਈਡ ਇੱਕ ਖਰੜ ਦਾ ਇਲਾਕਾ ਜਿੱਥੇ ਸੰਨੀ ਇਨਕਲੇਵ ਦੇ ਬਾਜਵਾ ਡੋਰ ਪਰ ਬੜੀ ਚਰਚਾ 'ਚ ਹੈ ਉਹ ਸੁਣਨ 'ਚ ਆਇਆ ਕਿ ਉਹਨਾਂ ਨੇ ਬਹੁਤ ਸਾਰੇ ਲੋਕਾਂ ਦੀ ਜਿਹੜੀ ਰਿਸ਼ਤੀ ਵਾਲੇ ਪਲਾਟ ਵੀ ਵੇਚ ਦਿੰਦੇ ਨੇ ਜਿਨ੍ਹਾਂ ਦੀ NDC ਹੋਈ ਹੁੰਦੀ ਹੈ ਉਹ ਵੀ ਪਲਾਟ ਵੇਚ ਦਿੰਦਾ ਤਾਂ ਲੋਕੀ ਧੱਕੇ ਖਾਈ ਜਾਂਦੇ ਨੇ ਕਈ ਸਾਲਾਂ ਤੋਂ ਤੇ ਉਹ ਵੀ ਤੁਸੀਂ ਉਹਨਾਂ ਤੇ ਵੀ ਐਕਸ਼ਨ ਲਓਗੇ ਦੇਖੋ ਅਸੀਂ ਖਰੜ ਦੀ ਟੀਮ ਬਣਾਈ ਹੈ ਇੱਕ ਬਹੁਤ ਵਧੀਆ ਉਹ ਸਾਨੂੰ ਸੰਨੀ ਇਨਕਲੇਵ 'ਚ ਵੀ ਬੰਦੇ ਰਹਿੰਦੇ ਜਿਹੜੇ ਸਾਨੂੰ ਸਾਰੀ ਰਿਪੋਰਟ ਪਤਾ ਹੈ ਵਾਲੀ ਜੁਆਇੰਟ ਐਕਸ਼ਨ ਕਮੇਟੀ ਹਾਂਜੀ ਜੈਕ ਦੀ ਉੱਥੇ ਵੀ ਬਣਾਈਏ ਅਸੀਂ ਸਾਰੇ ਪਾਸੇ ਘਨੌਰ ਵੀ ਬਣਾਤੀ ਹੈ ਸਨੌਰ ਵੀ ਬਣਾਤੀ ਹੈ ਰਾਜਪੁਰੇ ਵੀ ਟੀਮ ਹੁਣ ਬਣਾ ਰਹੇ ਹਾਂ ਅਸੀਂ ਸਾਰੇ 10-12 ਹਲਕੇ ਦੇ ਇੱਥੇ ਪਰ ਬੇਸਿਕਲੀ ਉਸ ਤੇ ਕਿੰਨੇ ਪਰਚੇ ਦਰਜੇ ਹਨ ਜਨਰਲ ਸਿੰਘ ਬਾਜਵੇ ਤੇ ਪਰ ਉੱਥੋਂ ਦੀ ਪੁਲਿਸ ਫੜਦੀ ਨਹੀਂ ਉਹ ਸ਼ਰਿਆਮ ਓਪਨਲੀ ਘੁੰਮਦਾ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਜਿਹੜੀ ਚੀਜ਼ ਪਹਿਲਾਂ ਲੰਘ ਗਈ ਉਹ ਲੰਘ ਗਈ ਸਾਨੂੰ ਹੁਣ ਆਸ ਹੈ ਕਿ ਜਿਹੜੇ ਕਰਪਟ ਲੋਕ ਨੇ ਚਾਹੇ ਉਹ ਕਿੱਡੇ ਵੀ ਵੱਡਾ ਰੁਤਬਾ ਰੱਖਦੇ ਹੋਣ ਉਹ ਹੁਣ ਬਚਣਗੇ ਨਹੀਂ ਮੈਨੇਜ ਕਿਸੇ ਤਰੀਕੇ ਨਾਲ ਵੀ ਜਿਵੇਂ ਪਹਿਲਾਂ ਹਰ ਮੰਤਰੀ ਨੂੰ ਮੈਨੇਜ ਕਰ ਲੈਂਦਾ ਸੀਐਮ ਤੱਕ ਮੈਨੇਜ ਹੋ ਸੀਗਾ ਲੇਕਿਨ ਇਹ ਆਮ ਆਦਮੀ ਪਾਰਟੀ ਦੇ ਵਿੱਚ ਇਹ ਮੈਨੇਜ ਹੋਣ ਵਾਲੇ ਨਹੀਂ ਹੈਗੇ ਲੋਕ ਇਹ ਸਾਨੂੰ ਆਸ ਹੈ ਕਿ ਇਸ ਤਰੀਕੇ ਨਾਲ ਸਾਡਾ ਸੰਘਰਸ਼ ਤਾਂ ਜਾਰੀ ਰਹੇਗਾ ਜੈਕ ਦਾ ਸੰਘਰਸ਼ ਹਮੇਸ਼ਾ ਜਾਰੀ ਰਹੇਗਾ ਜੇ ਕਿਤੇ ਵੀ ਤੁਹਾਨੂੰ ਪਤਾ ਲੱਗੇ ਸਾਡੇ ਪੱਤਰਕਾਰ ਭਾਈ ਹਮੇਸ਼ਾ ਸਾਡੇ ਸਾਥ ਨੇ ਨਾਲ ਤੇ ਉਹਨਾਂ ਕਰਕੇ ਮੈਂ ਆਪਦੀ ਆਵਾਜ਼ ਅੱਗੇ ਚੱਕ ਸਕਿਆ ਜੇ ਕਿਤੇ ਪਤਾ ਲੱਗੇ ਬਈ ਆਮ ਆਦਮੀ ਪਾਰਟੀ ਦੇ ਕਿਸੇ ਮੰਤਰੀ ਨੇ ਇਹ ਭ੍ਰਿਸ਼ਟਾਚਾਰੀ ਕੀਤੀ ਹੈ ਜਾਂ ਉਹਦੇ ਬੰਦੇ ਇਸ ਤਰੀਕੇ ਦੀ ਭ੍ਰਿਸ਼ਟਾਚਾਰੀ ਕਰ ਰਹੇ ਨੇ ਔਰ ਉੱਪਰੋਂ ਕੋਈ ਰੋਕ ਨਹੀਂ ਅਸੀਂ ਦਾਅਵਾ ਕਰਦੇ ਹਾਂ ਉਹਦੇ ਖਿਲਾਫ਼ ਰੱਜ ਕੇ ਝੰਡਾ ਚੱਕਾਂਗੇ ਔਰ ਜਿੱਥੋਂ ਤੱਕ ਵੀ ਜਾਇਆ ਉਸ ਤੱਕ ਵੀ ਕਰਾਂਗੇ ਔਰ ਮੈਨੂੰ ਮਤਲਬ ਉਮੀਦ ਸਾਨੂੰ ਨਹੀਂ ਹੈਗੀ ਅਸੀਂ ਕਿ ਭਗਵੰਤ ਮਾਨ ਵਰਗਾ ਜਿਹੜਾ ਹੈ ਮੁੱਖ ਮੰਤਰੀ ਬਣ ਗਿਆ ਮੁਖੀ ਆ ਉਹਨਾਂ ਦਾ ਉਹ ਕਿਸੇ ਨੂੰ ਗਲਤ ਕੰਮ ਕਰਨ ਨਹੀਂ ਦੇਗਾ ਚੌਧਰੀ ਸਾਹਿਬ ਇੱਕ ਕੁਐਸਚਨ ਮੈਨੂੰ ਪਹਿਲਾਂ ਪੁੱਛਣਾ ਚਾਹੀਦਾ ਸੀ ਇੰਟਰੋਡਕਟਰੀ ਇੱਕ ਤਾਂ ਤੁਹਾਡੀ ਕੁਆਲੀਫਿਕੇਸ਼ਨਸ ਕੀ ਹੈ ਸੈਕਿੰਡ
जानदा भी खतरा हो सकता क्योंकि अरबा रुपए दी डीलां हुंदियां प्रॉपर्टी दा एक ल्यूक्रेटिव बिजनेस मन्ने गया वर्ल्ड दा सब तो फाइनेंस बिजनेस इहनूं कहा जांदा जिहदे च बहुत ज्यादा तरक्की हुंदी है ते तुसीं उहनां दीआं रेगुलेटरीज नूं उजागर करदे हो यू आर ए विजिटर ब्लॉक नंबर वन सो पहला तो तुसीं अपने जो क्वालिफिकेशन है भी इन्नी तुहाडी ताकत कित्थों मिलदी है इहनां दे इहो जिहे कल्पिनेंस दे खिलाफ वॉइस रेज करन दी मैं 3.5 MA ਕੀਤੀਆਂ ਨੇ ਜੀ 3.5 ਇੰਗਲਿਸ਼ ਦੇ ਵਿੱਚ ਪੰਗਾ ਲਿਆ ਸੀ ਲੇਕਿਨ ਇੰਗਲਿਸ਼ ਅੱਧੀ ਕੀ ਛੱਡਣੀ ਪਈ ਇੰਗਲਿਸ਼ ਸਾਡੀ ਕਮਜ਼ੋਰ ਸੀ ਅੱਛਾ ਇੱਕ ਮੈਂ ਪੰਜਾਬੀ ਦੀ MA ਕੀਤੀ ਹੈ ਪਬਲਿਕ ਐਡ ਦੀ MA ਕੀਤੀ ਹੈ ਔਰ ਮੈਂ ਹਿੰਦੀ ਦੀ ਕੀਤੀ ਹੈ ਹਿਸਟਰੀ ਦੀ ਵੀ ਕੀਤੀ ਹੈ 4.5 ਕੀਤੀ ਜੀ ਭੁੱਲ ਜਾਂਦੇ ਜੀ ਅੱਛਾ ਤੇ ਇਹ ਮੈਂ ਜਿਹੜੀਆਂ ਜਦੋਂ ਕਰ ਉਸ ਤੋਂ ਬਾਅਦ ਮੈਂ ਪੋਸਟ ਗ੍ਰੈਜੂਏਟ ਡਿਪਲੋਮਾ ਕੀਤਾ ਪਰਸਨਲ ਮੈਨੇਜਮੈਂਟ ਇੰਡਸਟਰੀ ਰਿਲੇਸ਼ਨ ਦਾ ਬੀ ਐਡ ਕੀਤਾ ਪੜ੍ਹਦਾ ਰਿਹਾ ਸਾਰੀ ਉਮਰ ਸਾਹਿਤ ਪ੍ਰੇਮੀ ਸੀ ਸਾਹਿਤ ਬਹੁਤ ਪੜ੍ਹਿਆ ਭਗਤ ਸਿੰਘ ਜਿਹੇ ਸੂਰਮੇ ਜਿਹੜੇ ਮੇਰੀ ਮਤਲਬ ਸੁਪਨਿਆਂ ਚ ਵੀ ਆਉਂਦੇ ਹੁੰਦੇ ਸੀਗੇ ਜਿਸ ਕਰਕੇ ਮੈਨੂੰ ਜਿਹੜਾ ਬਲ ਮਿਲਿਆ ਜਿਹੜਾ ਮੈਂ ਕੰਮ ਕਰ ਰਿਹਾ ਤੇ ਮੇਰੇ ਆਦਰਸ਼ ਰਹੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਭਗਤ ਸਿੰਘ ਜੀ ਸਾਡੇ ਸੂਰਮੇ ਜਿਹੜੇ ਇਹ ਸਾਡੇ ਆਦਰਸ਼ ਰਹੇ ਨੇ ਜਿਸ ਕਰਕੇ ਸਾਨੂੰ ਪਰਵਾਹ ਨਹੀਂ ਹੁੰਦੀ ਜਾਣ ਦੀ ਤੇ ਇਹੀ ਜਿਹੜਾ ਅਸੀਂ ਇੱਕ ਇਹ ਜਨੂੰਨ ਲੈ ਕੇ ਚੱਲੇ ਹਾਂ ਕੁਆਲੀਫਿਕੇਸ਼ਨ ਜਿਹੜੀ ਸੀਗੀ ਉਹ ਇਹ ਮੈਂ ਟੀਚਰ ਵੀ ਜੋਬ ਕੀਤੀ ਗੌਰਮੈਂਟ ਜੋਬ ਵੀ ਕੀਤੀ ਪਰ ਮੈਨੂੰ ਕੋਈ ਸਵਾਲ ਨਹੀਂ ਸੀ ਆ ਰਿਹਾ ਜੋਬ ਦੇ ਵਿੱਚ ਮੈਂ ਬੀ ਆਰ ਐਸ ਲੈ ਲਈ ਤੇ ਬੀ ਆਰ ਐਸ ਲੈ ਕੇ ਮੈਂ ਫਿਰ ਇਹ ਜਿਹੜਾ ਹੈ ਚੱਕਿਆ ਜੀਮਾ ਚੱਕਿਆ ਕਿ ਜਿਹੜੇ ਲੋਕ ਨੇ ਇੰਨੇ ਦੁਖੀ ਨੇ ਤਾਂ ਉਹ ਪਤਾ ਨਹੀਂ ਕਿਉਂ ਕਿਤੇ ਕੋਈ ਦੁਖੀ ਦਿਸ ਜਾਂਦਾ ਤੇ ਆਪਦੇ ਅੰਦਰ ਦੁੱਖ ਹੋਣ ਲੱਗ ਪੈਂਦਾ ਦਰਦ ਜਿਹਾ ਆ ਜਾਂਦਾ ਫਿਰ ਉਹਨੂੰ ਛੋਟੀ ਛੋਟੀਆਂ ਗੱਲਾਂ ਨੇ ਬਹੁਤ ਨੇ ਕਿ ਮੈਂ ਥੱਲੇ ਇੱਕ ਨੇਲ ਪਿਆ ਹੋਵੇ ਕਿੱਲ ਪਿਆ ਹੋਵੇ ਤੇ ਉਹ ਵੀ ਮੇਰਾ ਮੈਂ ਸੈਰ ਕਰਦਾ ਮੈਂ ਚੱਕਣਾ ਨਹੀਂ ਯਾਰ ਇੱਕ ਟਾਇਰ ਪੈਂਚਰ ਹੋਣ ਤੋਂ ਬਚਾ ਲਿਆ ਮੈਂ ਉਹ ਮੈਨੂੰ ਥੋੜਾ ਜਿਹਾ ਬੜਾ ਅੱਛਾ ਲੱਗਦਾ ਹੈ ਮੈਂ ਬੱਚਿਆਂ ਨੂੰ ਵੀਡੀਓ ਵੀ ਪਾਈ ਸੀ ਘਰੇ ਬੱਚਿਆਂ ਨੂੰ ਕਹਿਣਾ ਕਦੀ ਪੈਦਲ ਚੱਲਦੇ ਉਹ ਤਾਂ ਕਿੱਲ ਜਾਂ ਪੇਚ ਮਿਲ ਜਾਏ ਉਹਨੂੰ ਚੱਕ ਲਿਆ ਕਰੋ ਘੱਟੋ ਘੱਟ ਇੱਕ ਬੰਦੇ ਦਾ ਟਾਇਰ ਬਚਾ ਦਾ ਤੁਸੀਂ ਪੈਂਚਰ ਆਉਂ ਤੇ ਇਸ ਤਰੀਕੇ ਦੀਆਂ ਆਉਂਦੀਆਂ ਰਹਿੰਦੀਆਂ ਦਿਲ ਚ ਨਵੀਆਂ ਨਵੀਆਂ ਹਰ ਰੋਜ਼ ਚੰਗੇ ਤੋਂ ਚੰਗੇ ਕੰਮ ਕੀ ਕਰੀਏ ਹੋਰ ਪੜ੍ਹਾਈ ਇਹ ਪੜ੍ਹਾਈ ਦਾ ਹੀ ਸਾਡਾ ਸੀਗਾ ਕਿ ਸਾਨੂੰ ਸਿੱਖਿਆਵਾਂ ਮਿਲੀਆਂ ਹਾਂ ਔਰ ਭਗਵੰਤ ਮਾਨ ਸਟਾਇਲਿਸਟ ਸੀਗਾ ਜਿਵੇਂ ਅਸੀਂ ਪ੍ਰੋਗਰਾਮ ਵੇਖਦੇ ਹੁੰਦੇ ਸੀ ਜਿਵੇਂ ਪ੍ਰੋਗਰਾਮ ਅਸੀਂ ਕਰਵਾਉਂਦੇ ਸੀ ਇਹਨਾਂ ਦੇ ਮੈਂ ਐਜ ਏ ਪ੍ਰਮੋਟਰ ਇਹਨਾਂ ਦੇ ਕੰਮ ਪ੍ਰੋਗਰਾਮ ਕਰਾਉਂਦਾ ਹੁੰਦਾ ਸੀ ਉਦੋਂ ਇਹਨਾਂ ਨੂੰ ਸੁਣਦਾ ਸੀ ਉਦੋਂ ਤੋਂ ਹੀ ਮਤਲਬ ਇਹ ਸ਼ਾਇਦ 92 ਤੋਂ ਪਹਿਲਾਂ ਦੀ ਗੱਲ ਵੀ ਹੋ ਸਕਦੀ ਹੈ 92 ਤੋਂ 20 ਤੋਂ ਇਹ ਮਤਲਬ ਸਟਾਇਲਿਸਟ ਸੀਗੇ ਇਸੇ ਤਰੀਕੇ ਨਾਲ ਇਹ ਕੋਈ ਗੱਲ ਕਰਨੀ ਤਾਂ ਤੜਕਾ ਲਾਉਣਾ ਸੀ ਚੰਗਾ ਤੜਕਾ ਲਾਉਂਦੇ ਸੀਗੇ ਉਸ ਟਾਈਮ ਦੇ ਸਿਸਟਮ ਤੇ ਕਾਮੇਡੀ ਦੇ ਥਰੂ ਯੈਸ ਕਰਪਟ ਸਿਸਟਮ ਦੇ ਖਿਲਾਫ ਇਹਨਾਂ ਨੇ ਹਮੇਸ਼ਾ ਬੋਲਿਆ ਅੱਜ ਤੱਕ ਵੀ ਬੋਲ ਰਹੇ ਨੇ ਔਰ ਹੁਣ ਵੀ ਅਸੀਂ ਵੇਖਿਆ ਜੋ ਤੁਰੀ ਇਹਨਾਂ ਨੂੰ ਪਿਆਰ ਮਿਲਿਆ ਉਹ ਕਮਾਲ ਸੀ ਵੇਖਣ ਪੁੱਠਾ ਸੀਗਾ ਸਾਰਾ ਕੰਮ ਸਰਕਾਰ ਪਹਿਲਾਂ ਸ਼ੁਰੂ ਤੋਂ ਗੰਦੇ ਕੰਮਾਂ ਚ ਰਹੇ ਨੇ ਸਰਕਾਰਾਂ ਜਿਹੜੀਆਂ ਨੇ ਤੇ ਉਹਨਾਂ ਦੇ ਮਦਰ ਨੇ ਵੀ ਉਹਨੂੰ ਆਸ਼ੀਰਵਾਦ ਦਿੱਤਾ ਸੀ ਕਿ ਮੈਂ ਆਪਣੇ ਬੇਟੇ ਨੂੰ ਜੋ ਸੀਐਮ ਪੰਜਾਬ ਦੇਖਣਾ ਚਾਹੁੰਦੀ ਹੈ ਸ਼ਾਇਦ ਉਹਨਾਂ ਦਾ ਆਸ਼ੀਰਵਾਦ ਵੀ ਹੈ ਤੇ ਜਨਤਾ ਦਾ ਤਾਂ ਹੈ ਹੀ ਮੇਰਾ ਖਿਆਲ ਉਹਦੇ ਮਦਰ ਵੀ ਕਮਾਲ ਮੈਂ ਕਹਿੰਦਾ ਵੀ ਕਹਿੰਦੇ ਨਾ ਵੀ ਮਾਂ ਦਾ ਸਹੀ ਜਿਹੜੀ ਜਾਂ ਤਾਂ ਸੂਰਮਾ ਜੰਮੇ ਤੇ ਸੂਰਮਾ ਜੰਮਿਆ ਮਾਂ ਨੇ ਭਗਵੰਤ ਮਾਨ ਜਿਹਾ ਤੇ ਸਾਨੂੰ ਬਹੁਤ ਆਨੰਦ ਹੈ ਇਹ 5 ਸਾਲ ਨਹੀਂ ਗੱਲ ਕਰਦੇ ਅਸੀਂ 15 ਸਾਲ 20 ਸਾਲ 25 ਸਾਲ ਰਹਿੰਦੀ ਉਮਰ ਤੱਕ ਇਹ ਪੰਜਾਬ ਨੂੰ ਸੰਭਾਲਣਗੇ ਕੋਈ ਹੋਰ ਕਿਸੇ ਨੂੰ ਲੋਕਾਂ ਨੇ ਨੇੜੇ ਨਹੀਂ ਆਉਣ ਦੇਣਾ ਲੋਕਾਂ ਦਾ ਪਿਆਰ ਜੋ ਲੋਕਾਂ ਨੇ ਪਿਆਰ ਬਖਸ਼ਿਆ ਨਾ ਉਹ ਕਮਾਲ ਦਾ ਬਖਸ਼ਿਆ ਪਿਆਰ ਭਗਵੰਤ ਮਾਨ ਨੂੰ ਔਰ ਐਵੇਂ ਹੀ ਇਹਨਾਂ ਦੀ ਪੂਰੀ ਟੀਮ ਨੂੰ ਮਿਲੇਗਾ ਪਿਆਰ ਥੋੜਾ ਨਹੀਂ ਮਿਲਣਾ ਸੋ ਇਹ ਸਨ ਸੁਖਦੇਵ ਚੌਧਰੀ ਜੀ ਜਿਨ੍ਹਾਂ ਨੇ ਆਪਣੇ ਜੋ ਵਿਚਾਰ ਰੱਖੇ ਭਗਵੰਤ ਮਾਨ ਜੀ ਜੋ ਕਿ ਹੁਣ ਮੁੱਖ ਮੰਤਰੀ ਪੰਜਾਬ ਬਣਨ ਜਾ ਰਹੇ ਨੇ ਤੇ ਇਹਨਾਂ ਨੇ ਆਪਣੀ ਕੁਆਲੀਫਿਕੇਸ਼ਨ ਵੀ ਦੱਸੀ ਵੀ ਇਹਨਾਂ ਦੀ ਕਿਸ ਤਰ੍ਹਾਂ ਕਿੰਨੀ MAs ਕੀਤੀਆਂ ਹੋਈਆਂ ਤੇ ਕਿੱਥੋਂ ਇਹਨਾਂ ਨੂੰ ਜਜ਼ਬਾ ਮਿਲਿਆ ਵੀ ਇਹਨਾਂ ਦੇ ਦਰਸ਼ ਸਰਦਾਰ ਭਗਤ ਸਿੰਘ ਜੀ ਸ਼ਹੀਦ ਜੋ ਅਮਰ ਸ਼ਹੀਦ ਨੇ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਅਸੀਂ ਵੀ ਇਹਨਾਂ ਵਾਸਤੇ ਦੁਆ ਕਰਾਂਗੇ ਮਾਲਕ ਦੇ ਅੱਗੇ ਕਿ ਇਹਨਾਂ ਨੂੰ ਇਹ ਬਲ ਬਖਸ਼ਣ ਮਾਲਕ ਤੇ ਇਸੇ ਤਰੀਕੇ ਨਾਲ ਲੋਕਾਂ ਦੀ ਸੇਵਾ ਕਰਦੇ ਰਹਿਣ ਸੋ ਸਾਡੇ ਚੈਨਲ ਸੰਗੋਰ ਟਾਈਮ ਨਿਊਜ਼ ਵੱਲੋਂ ਇਹਨਾਂ ਦਾ ਬਹੁਤ ਹੀ ਅਸੀਂ ਇਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਵੀ ਆਪਣੇ ਇਹ ਵਿਚਾਰ ਰੱਖੇ ਵੀ ਸੋ ਅੱਗੋਂ ਵੀ ਅਸੀਂ ਇਹਨਾਂ ਵਾਸਤੇ ਇਹੀ ਦੁਆ ਕਰਾਂਗੇ ਵੀ ਇਹਨਾਂ ਨੂੰ ਇਸੇ ਤਰੀਕੇ ਨਾਲ ਲੋਕਾਂ ਦੀ ਇਹ ਸੇਵਾ ਕਰਦੇ ਰਹਿਣ ਥੈਂਕ ਯੂ ਸਰ ਥੈਂਕ ਯੂ ਥੈਂਕ ਯੂ ਵੈਰੀ ਮਚ